ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਿਤਪਾਲ ਸਿੰਘ ਸਨੇਕ ਸੇਵਰ। ਇੱਕ ਸਾਡੇ ਕੋਲ ਬਹੁਤ ਹੀ ਤਕੜਾ ਕੋਬਰਾ ਹੈ ਜੀ, ਜਿਹਨੂੰ ਅਸੀਂ ਜੰਗਲ ਦੇ ਵਿੱਚ ਰਿਲੀਜ਼ ਕਰਨ ਵਾਸਤੇ ਆਏ ਹਾਂ। ਤੇ ਤਿੰਨ ਹੈਗੇ ਜੀ ਸਾਡੇ ਕੋਲ ਕਾਮਨ ਵੁਲਫ ਸਨੇਕ। ਪਹਿਲਾਂ ਇਹਨਾਂ ਨੂੰ ਰਿਲੀਜ਼ ਕਰਦੇ ਹਾਂ ਜੀ, ਬਹੁਤ ਕਾਲੇ ਹੈ। ਇਹ ਦੇਖੋ, ਬੜਾ ਜ਼ੂਮ ਕਰਕੇ ਦਿਖਾ ਦਿਓ। ਆਪਣੀ ਦੁਨੀਆ ਦੇ ਵਿੱਚ ਜਾਣ ਵਾਸਤੇ ਤਿਆਰ ਜੀ। ਕੁਛ ਬਾਰਿਸ਼ ਵੀ ਪੈ ਰਹੀ ਹੈ ਜੀ। ਇਹਦੇ ਵਿੱਚ ਫਿਰ ਇੱਕ ਜੀ ਵੁਲਫ ਸਨੇਕ, ਇਹਦੇ ਵਿੱਚ ਦੋ ਵੁਲਫ ਸਨੇਕ ਹੈ। ਇੱਕ ਕਾਫੀ ਲੈਂਥ ਵਾਲਾ। ਸਾਡਾ ਨੰਬਰ ਹੈਗਾ ਜੀ 9815 16964। ਨੇੜੇ ਕਰਕੇ ਦਿਖਾ ਦਿਓ ਜੀ। ਇੱਕ ਹੋ ਗਿਆ ਜੀ, ਛੋਟਾ ਬੇਬੀ ਸੀ ਥੋੜਾ। ਤੇ ਇੱਕ ਇਹ ਹੈਗਾ ਜੀ ਕਾਫੀ ਕਾਮਨ ਵੁਲਫ ਸਨੇਕ, ਕਿਉਂਕਿ ਘਰਾਂ ਦੇ ਵਿੱਚ ਰਸੋਈ 'ਚ ਆ ਜਾਂਦੇ ਆ ਬਿਸਤਰ ਤੇ। ਇਹ ਨਹੀਂ ਸੱਪ ਆਉਂਦਾ, ਵੈਸੇ ਕਹਿੰਦੇ ਵੀ ਕੌਡੀਆਂ ਵਾਲਾ ਜੀ, ਇਹ ਬਿਸਤਰ ਤੇ ਨਹੀਂ ਆਉਂਦਾ। ਇਹ ਰਸੋਈ ਦੇ ਵਿੱਚ ਆਪਣੇ ਜਾਂ ਬਾਥਰੂਮ ਦੇ ਵਿੱਚ ਆ ਜਾਂਦਾ ਜੀ। ਦੇਖੋ ਆਪਣੀ ਦੁਨੀਆ ਦੇ ਵਿੱਚ ਜਾ ਰਹੇ ਆ ਜੀ। ਥੋੜਾ ਜਿਹਾ ਨੇੜੇ ਕਰਕੇ ਦਿਖਾ ਦਿਓ ਜੀ, ਜ਼ੂਮ ਕਰਕੇ ਬਿਲਕੁਲ। ਇਹ ਦੇਖੋ ਜੀ, ਇਹਨੇ ਦੀ ਸ਼ਰਨ ਲੈ ਲਈ। ਇਹ ਦੇਖੋ ਕਿਵੇਂ ਸੈੱਟ ਹੋ ਕੇ ਬੈਠ ਗਿਆ ਜੀ। ਕੁਛ ਬਾਰਿਸ਼ ਦਾ ਟਾਈਮ ਹੈ, ਅਸੀਂ ਚਾਹੁੰਦੇ ਹਾਂ ਵੀ ਇਹ ਕੋਈ ਵਧੀਆ ਟਿਕਾਣੇ ਤੇ ਆਪਣੇ ਤੇ ਚਲਿਆ ਜਾਵੇ। ਕੋਸ਼ਿਸ਼ ਕਰਦੇ ਹਾਂ ਇਹਨੂੰ ਇੱਥੇ ਤੋਰਨ ਦੀ, ਤੇ ਚੱਲਿਆ ਵੀ ਜਾਏਗਾ ਜੀ। ਲੋ ਜੀ, ਜੋ ਤੁਹਾਨੂੰ ਦੋਸਤੋ ਅਸੀਂ ਹੁਣ ਕਿੱਥੇ ਵਾਪਸ ਆ ਗਏ ਜੀ। ਜੇ ਤੁਹਾਨੂੰ ਇੱਕ ਕੋਬਰਾ ਦਿਖਾਉਣ ਲੱਗਿਆ ਨਾ ਜੀ, ਇਹ 'ਚ ਤਿੰਨ ਕਲਰ ਹੈ ਜੀ। ਇਹ ਅੱਗੇ ਤੋਂ ਤਕਰੀਬਨ 2 ਫੁੱਟ ਬਰਾਊਨ ਹੈ ਜੀ, ਤੇ ਪਿੱਛੋਂ ਸਾਰਾ ਕਾਲਾ ਹੈ। ਸੋ ਦੋਸਤੋ ਬਾਰਿਸ਼ ਵੀ ਥੋੜੀ ਜਿਹੀ ਤੇਜ਼ ਹੋ ਗਈ, ਤੇ ਇਹ ਵੀ ਜਾਣ 'ਚ ਬਹੁਤ ਕਾਲੇ ਹੈ। ਇਹ ਦੇਖੋ ਜੀ, ਉੱਪਰੋਂ ਬਰਾਊਨ ਹੈ ਜੀ, ਤੇ ਪਿੱਛੋਂ ਕਾਲਾ ਹੈ ਜੀ। ਇਹਦਾ ਜੋ ਨੀਚੇ ਪੇਟ ਦਾ ਰੰਗ ਆ ਉਹ ਨੀਲਾ ਜੀ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਵਾਸਤੇ ਸਾਡਾ YouTube ਤੇ ਚੈਨਲ ਹੈਗਾ ਜੀ PSD ਸਨੇਕ। ਸੋ ਦੋਸਤੋ, ਕਿਸੇ ਦੇ ਵੀ ਘਰੇ ਇਸ ਤਰ੍ਹਾਂ ਦਾ ਸਨੇਕ ਆ ਜੇ, ਆਪਣਾ ਧਿਆਨ ਬਣਾ ਕੇ ਰੱਖੋ, ਥੋੜਾ ਨੀਚੇ ਕਰਕੇ। ਇਹਨੂੰ ਆਪਣੀ ਰੀਅਲ ਦੁਨੀਆ ਦੇ ਵਿੱਚ ਅਸੀਂ ਥੋੜੇ ਟਾਈਮ 'ਚ ਤੁਹਾਡੇ ਦੇਖਦੇ ਆਜ਼ਾਦ ਕਰਾਂਗੇ ਜੀ, ਕਿਉਂਕਿ ਫੁੱਲ ਨਿਊਰੋਟੌਕਸਨ ਰੱਬ ਨਾ ਕਰੇ ਕਿਸੇ ਦੇ ਇਸ ਤਰ੍ਹਾਂ ਦਾ ਸੱਪ ਬਾਈਟ ਕਰਦਾ ਹੈ, ਤਾਂ ਜਿਹੜਾ ਜ਼ਿਲ੍ਹੇ ਦਾ ਸਰਕਾਰੀ ਹਸਪੀਟਲ ਹੈ ਉਹਦੇ ਵਿੱਚ ਜਾ ਕੇ ਇਲਾਜ ਕਰਾਉਣਾ ਚਾਹੀਦਾ ਜੀ। ਧਾਗੇ ਵਾਲੀ ਜਗ੍ਹਾ ਤੇ, ਥੌਲੀ ਵਾਲੀ ਜਗ੍ਹਾ ਤੇ, ਮਣਕੇ ਵਾਲੀ ਜਗ੍ਹਾ ਤੇ ਬਿਲਕੁਲ ਨਹੀਂ ਜਾਣਾ, ਕੋਈ ਵਿਸ਼ਵਾਸ ਨਹੀਂ ਕਰਨਾ। ਉੱਥੇ ASV ਐਂਟੀਡੋਟ ਉਪਲਬਧ ਹੁੰਦਾ ਜੀ। ਆਉਣਾ ਨੇੜੇ ਕਰਕੇ ਦਿਖਾ ਦਿਓ ਜੀ, ਇਹ ਜਾ ਰਿਹਾ ਆਪਣੀ ਦੁਨੀਆ। ਬਿਲਕੁਲ ਨੇੜੇ ਕਰਕੇ ਦਿਖਾਓ, ਦਿਖਾਓ ਦਿਖਾਓ ਦਿਖਾਓ। ਸੋ ਦੋਸਤੋ, ਇਹ ਉਹ ਸੱਪ ਨੇ ਜਿਹੜੇ ਪਟਿਆਲੇ ਪਲਾਟਾਂ ਦੇ ਵਿੱਚ ਪਲੇ ਹੋਏ ਨੇ। ਇਹਨਾਂ ਨੂੰ ਫੜ ਕੇ ਇਹਨਾਂ ਦੀ ਰੀਅਲ ਦੁਨੀਆ ਦੇ ਵਿੱਚ ਛੱਡਿਆ ਜਾਂਦਾ। ਇੱਕ ਵਾਰੀ ਨੰਬਰ ਦੁਬਾਰਾ ਰਿਪੀਟ ਕਰਦੇ ਜੀ। ਸਾਡਾ ਨੰਬਰ ਹੈਗਾ 9815 16964। ਓਕੇ ਜੀ।